साल चे जो कुछ कर सके इन्ह पैंती साल यह साल तो बाद अगले का साल कहगा साल मुको फिर साल कहगा यह हों सबसिडी जी उदू ही दी जाती है जो खजाने से पैसे हो जो खजाने से पैसे ही होने बच्चे दस साल के वो भी इस पास नशे उत्ते लग गए मियाँ नवाज शरीफ भावें बुरा है भैड़ा है उसके दौर च महंगाई भी कौन नहीं कारोबार अखीर नून लीग का दावा है कि पी टी आई हुकूमत जी एक साल के अंदर मुकम्मल फेल हो गई है अगे हुकूमत जारी रखने की काबिलियत नहीं रख रही देखो जो उन्होंने कहना ही है गल है कि 30-35 साल तो हो गए सू उंज की उंज बेरोजगारी है हाँ जी कोई मेरा मतलब कि रोजगार ही ना 30-35 साल दिता तो मुख्तसर गल यही करनी है जी कश्मीर दी भाई ना गल की है 30 साल उन्होंने तो की है ना वो बयान मौजूद ने जगह जगह से कि इंडिया जाके जी सा कारगल भी सारे सारा कुछ करवाया इन्हें जाके अमरीका के कहते फिर है दोबारा जो इन्हें कहा जी साढ़े जिन्हें भी मुंबई अटैक होए ने तो साड़ी आर्मी ने कराए ने तो ये महंगाई की गल करते हैं जो जन्म शरफ का दौर से 2003 उदू सोना जरा मेरा मतलब 5000 तो तोला सी तो जो फिर जरदारी आ गया तो सोना तुर गया 45000 से फिर नवाज शरीफ आया सोना तुर गया 60-65-70000 से वो महंगाई नहीं सी हुई नहीं खान पीन वाली जी गरीबा के इस्तेमाल सब देखो जी मजमूही लिहाज ना उदो महंगाई तो सोने का भी होंगी है ना जो उन्हें चीज़ ने बदना दूसरी भी चीज़ा बद दें तो गल करने का मकसद एक साल के हो सकता है एक साल चे जो कुछ कर सके इन्ह 35 साल जिन्हें किया असं नून लीग दे पीपल पार्टी के सारे वोट इतने वर्कर तो किसी का है कौन नहीं सोरे एक दूजे का कहते वोट पा हटते हैं कोई किसी का जैला नहीं है सब गल् झूठ ने वो अपने जमीर गल करनी चाहिए है एक साल कुछ भी नहीं एक साल जो कर छड़े सोच के भी नहीं कर सके इन्ह 35 साल जिन्हें किया तो इंशाल्लाह अल्लाह खैर करे 5 साल पूरे कर गया तो सारे कर्जे ला के सारे मुल्क दस मिशन ही है वे कि एक दफा मैं कर्जे ला जी किस्तान जानियां ने लथन सारियाँ तो फिर मैं सबसिडी दें हर मामले हूँ एक चीज़ वो खरीद दे बाहरों महंगी है जी इंपोर्टेड चीज़ा ने महंगी तो इंपोर्टेड चीज़ा ने ना गंदम नहीं महंगी हुई उसे 1300 तो पहला भी 1300 तो जड़िया चीज़ा साढ़े मुल्क पैदावार ने कोई महंगाई नहीं जड़िया चीज़ा इंपोर्टेंट उन्होंने ड्यूटियां लगती हैं बाहरों महंगी आँदी महंगी दें सबसिडी नहीं देता सबसिडी जी उदू ही दी जाती है जो खजाने से पैसे हो जो खजाने से पैसे ही कौन कोई भी सबसिडी कितों देवे ये सबसिडियाँ कर्जा ला ला के देंदे सन ये कर्जा ला के आता जिन्हें दे मैं उन्नी देनी है बाकी मैं किस्तान लाव कर्जा लावगा सर जिन्हें कर्जा लाथ गया मुल्क खुशहाल हो जाएगा यह गल बस मतलब इन्होंने काबिलियत है अगर बेहतर बिल्कुल जनाब काबिलियत मेरा मतलब फरिश्ते ने भी इंसान ही ने जेडे पिछले हैं एक दूजे पार्टियां सारे ने क्यों वक्रे आ गए ने वक्रे को आ गए ने वक्रे सन काम सारे ईमानदार सर लीडर ईमानदार होना चाहिए जो मान लीडर ईमानदार होगा ना थले ना कि खान देगा ना खाना ये सारे रल मिल के खाते रहे पहले वह पेट पाड़ता रहा जरदारी का शहबाज शरीफ तो जरदारी जरा आंदा रहा है मियाँ साहब बस बड़ा व्डा डाकू ही है सामने ने साहब किनू नहीं पता सारे पता है उन जिन्हें लोगों के ना पढ़ते पे ने अनपढ़ लोग ने ज्यादा जो एजुकेटेड लोग ने नहीं है कि यह गल करते हाँ जी बहुत शुक्रिया अच्छा नून लीग का दावा है कि पी टी हुकूमत जी एक साल के अंदर हर चीज़ के अंदर फेल हो गई है कि काबिलियत नहीं रख रहे कि मजीद हुकूमत करें बिल्कुल फेल है बिल्कुल फेल है सानू किसी का दुश्मनी नहीं सानू किसी का कोई दावत नहीं जरा आवे सौ बिस्मिल्ला वह गरीब फिस गया ने कोई गल नहीं करता तो ना करे गरीबों का कोई हाल नहीं मजदूरी को नहीं कारोबार है ही नहीं मंगाई इन्नी कि गरीब जी जी सकता ही नहीं तुम पुछो कि रात की रोटी किसे मंगाई है की करता कारोबार हो तो बंदा बच जाता है मियाँ नवाज शरीफ भावें बुरा है भैड़ा है उसके दौर च महंगाई भी कौन नहीं कारोबार अखीर सन लोग खुशहाल सन जो सूद से कर्जा लेते फिर हम भुगतना बाबा जी गल ना मैं सुनाओ मैं सारा जानना अच्छा मैं वाइस चेयरमैन भी हाँ मैं चावल काउंसलर भी हाँ मैं ना सुनाओ मैं तुम्हें गल दस दिया इतने बसदार लोग नहीं उन्हें कर्जा लिया आवाम परेशान नहीं किया उन्हें मैं बुराई की आवाम परेशान नहीं किया उन्हें दुनिया की आरशा की उन्होंने आवाम परेशान नहीं है यह गाँव ने जाके वेखो प्रस्थान ने कोई लोड़ ऐसा नहीं हर चीज़ उन्हें दिखती है ना उन्हें वर्ग मैं बोलती कहता ना उन्हें वर्ग आना तो ना कि अल्लाह मेरी 75 साल उम्र है इतने इमरान खान आया इतने जैद खान आया उन्होंने तो बगैर कोई इतने हाल नहीं किसी का उन्होंने फाइला छन मार छन मैं बजुर्ग बंदा मैं तुम्हें मैं अयूब के दौर तो टुरया ठीक गल ऐसे वसदा लोग नहीं गरीबों फसना 5 साल लाला है 10 साल लाला है
ਗਰੀਬ ਨਹੀਂ ਬਚਦਾ। ਉਹ ਤਾਂ ਕਹਿੰਦੇ ਨੇ ਕਿ ਅਸੀਂ ਇੱਕ ਸਾਲ ਵਿੱਚ ਉਹ ਕੰਮ ਕਰ ਦਿੱਤੇ। ਇਹ ਸਾਲ ਤੋਂ ਬਾਅਦ ਅਗਲੇ ਕਾ ਸਾਲ ਕਹੇਗਾ, ਸਾਲ ਮੁੱਕਾ ਫਿਰ ਵਾਲਾ ਸਾਲ ਕਹੇਗਾ, ਇਹ ਹੁੰਦਾ ਹੀ ਰਹਿਣਾ ਅਤੇ ਹੁੰਦਾ ਹੀ ਰਹਿੰਦਾ। ਧਿਆਨ ਲਾਈ ਰੱਖਣਾ, ਮੈਂ ਨਾ ਧਿਆਨ ਤੋਂ ਨਾ ਫਿਰ ਲਾਉਣਾ ਨਾ ਕੀ ਕਰ, ਮਜਬੂਰੀ ਹੈ। ਹਾਂ ਬਾਕੀ ਉਹ ਇਹ ਵਨ ਹੈ ਜਿਹੜਾ ਕਸ਼ਮੀਰ 'ਤੇ ਨਾ ਸਟੈਂਡ ਲਿਆ, ਤੁਹਾਨੂੰ ਲੱਗਦਾ ਸਹੀ? ਕਿਹਦਾ ਲਿਆ? ਪੀਟੀਆਈ ਹਕੂਮਤ ਇਮਰਾਨ ਪੀਟੀਆਈ ਨੇ ਪਹਿਲਾਂ ਨਹੀਂ ਫੀਸ ਦਾ ਪਤਾ ਕੀ ਹੋਣ ਰਿਹਾ ਇਹਨਾਂ ਨੂੰ? ਹਕੂਮਤ ਨੂੰ ਪਤਾ ਕਿ 20 ਦਿਨ ਪਹਿਲਾਂ ਕੀ ਹੋਣ ਰਿਹਾ, ਉਦੋਂ ਕਿੱਥੇ ਸੀ? ਅੱਜ ਕੀ ਸਟੈਂਡ ਲੈ ਲਿਆ? 20 ਦਿਨ ਤੋਂ ਪਹਿਲਾਂ ਪਤਾ ਸੀ ਉਹ ਕੰਮ ਕਰਨ ਰਹੇ ਨੇ, ਉਦੋਂ ਕਿੱਥੇ ਸਨ? ਸਾਰਿਆਂ ਨੇ ਗੱਲ ਲੋਕਾਂ ਨੂੰ ਪਾਗਲ ਨਾ ਬਣਾਉਣਾ। ਸਟੈਂਡ ਲੈ ਲਿਆ ਕੀ ਲੈ ਲਿਆ? ਜਦੋਂ ਹਰ ਸ਼ਾਮ ਮੁੱਕੇ ਤੋਂ ਸਟੈਂਡ ਲੈ ਲਿਆ, ਪਹਿਲਾਂ ਕਿੱਥੇ ਸਨ? ਅਸੀਂ ਬੱਚੇ ਇੱਕ ਘੰਟੇ ਤੋਂ ਪਹਿਲਾਂ ਸੋਚਦਾ ਕਿ ਕੀ ਹੋਣ ਲੱਗਾ, ਅਤੇ ਇਹਨਾਂ ਸਾਹਿਬ ਨੂੰ ਸਾਰਾ ਪਤਾ ਪਹਿਲਾਂ 20 ਦਿਨ ਕੀ ਚੱਲਦਾ ਪਿਆ, ਕੀ ਹੁੰਦਾ ਪਿਆ, ਅਸੀਂ ਵੀ ਸੁਣਦੇ ਹਾਂ ਬਹਿੰਦੇ ਹਾਂ, ਅਤੇ ਬਾਅਦ 'ਚ ਰੌਲਾ ਪਾਤਾ ਨਾ ਮਹਿਮੂਦ ਕਰੇ ਲੋਕ ਲਾਜ ਰੌਲਾ ਕਰੇ ਪਿਆ, ਕੋਈ ਜਵਾਬ ਨਹੀਂ ਹੈ। ਇਹ ਸਿਰਫ ਗਿੱਦੜ ਭਰ ਕੇ ਯਾਰ ਮਾਰੀ ਜਾਣ, ਭਾਵੇਂ 10 ਸਾਲ ਮਾਰ ਲੈਣ, ਭਾਵੇਂ 50 ਸਾਲ, ਇਹਨਾਂ ਗਰੀਬਾਂ ਦਾ ਹਾਲ ਕੌਣ ਹੈ? ਮਨਸ਼ਿਆ ਦੇ ਉੱਤੇ ਗੱਲਬਾਤ ਕਰ ਰਿਹਾ, ਮਨਸ਼ਿਆ ਇਤਨੀ ਜ਼ਿਆਦਾ ਹੋ ਰਹੀ ਹੈ ਦਿਨ ਦਿਨ, ਜਿਹੜੇ ਇਤਨੇ ਇਤਨੇ ਬੱਚੇ 10 ਸਾਲ ਦੇ ਨੇ ਉਹ ਵੀ ਇਸ ਪਾਸੇ ਨਸ਼ੇ 'ਤੇ ਲੱਗ ਗਏ। ਅਸੀਂ ਇਹ ਰਿਕੁਐਸਟ ਕਰ ਕੇ ਅਸੀਂ ਵਜ਼ੀਰ ਆਜ਼ਮ ਦਾ ਕਿ ਮਨਸ਼ਿਆ ਦੇ ਉੱਤੇ ਕੰਟਰੋਲ ਕੀਤਾ ਜਾਵੇ। ਇਹ ਸੀ ਇਹ ਗੱਲਾਂ ਨੇ ਸਾਡੀਆਂ ਦੋ। ਮਨਸ਼ਿਆ ਦੇ ਕੰਟਰੋਲ ਵਾਸਤੇ ਕਹਿੰਦੇ ਰਾਣਾ ਸਨਾਵਲ ਨੂੰ ਗ੍ਰਿਫਤਾਰ? ਕੰਟਰੋਲ ਹੋ ਸਕਦਾ, ਕੰਟਰੋਲ ਕਿਉਂ ਨਹੀਂ ਹੋ ਸਕਦਾ? ਵਜ਼ੀਰ ਆਜ਼ਮ ਆਰਡਰ ਦੇ ਉੱਤੇ ਕੰਟਰੋਲ ਹੋ ਸਕਦਾ, ਸਖਤੀ ਹੋਏ ਥੋੜ੍ਹੀ ਜਿਹੀ, ਸਖਤੀ ਤੋਂ ਬਗੈਰ ਤਾਂ ਨਹੀਂ ਹੋਣਾ। ਸਖਤੀ ਥਾਣੇ ਵਾਲੇ ਨੂੰ ਦੱਸੋ, ਥਾਣੇ ਵਾਲੇ ਅੱਗੇ ਕੰਟਰੋਲ ਕਰਨ ਹੋ ਸਕਦਾ। ਅੱਛਾ, ਸਾਡਾ ਅੱਜ ਦਾ ਸਵਾਲ ਇਹ ਵੇ ਕਿ ਇਮਰਾਨ ਖਾਨ ਦੀ ਹਕੂਮਤ ਦੇ ਬਾਰੇ ਨੂਨ ਲੀਗ ਵਾਲੇ ਕਹਿ ਰਹੇ ਨੇ ਕਿ ਮੁਕੰਮਲ ਨਾਕਾਮ ਹੋ ਚੁੱਕਾ ਇੱਕ ਸਾਲ ਦੇ ਵਿੱਚ, ਅੱਗੇ ਕਾਬਲੀਅਤ ਨਹੀਂ ਰੱਖਦਾ ਹਕੂਮਤ ਜਾਰੀ ਰੱਖਣ ਦੀ, ਇਸ ਬਾਰੇ ਤੁਹਾਡਾ ਕੀ ਰਾਏ? ਮੁਸਲਮਾਨ ਇੱਕ ਐਸੀ ਚੀਜ਼ ਹੈ, ਮੁਸਲਮਾਨ ਉੱਤੇ ਨਸ਼ਾ ਹਰਾਮ ਹੈ, ਸ਼ਰਾਬ ਹਰਾਮ ਹੈ, ਹਰ ਚੀਜ਼ ਹਰਾਮ ਹੈ, ਸਿਰਫ ਅੱਲਾਹ ਦੀ ਇਬਾਦਤ ਕਰਨ, ਸਿੱਧੇ ਰਸਤੇ ਚੱਲਣ। ਦੁਨੀਆਂ ਦੀ ਕੋਈ ਤਾਕਤ ਨਹੀਂ ਹੈ ਮੁਸਲਮਾਨਾਂ ਨੂੰ ਕੋਈ ਜ਼ੇਰ ਕਰ ਸਕੇ, ਜਿਹੜੇ ਹੁਣ ਇਸ ਵਕਤ ਜ਼ੇਰੇ ਜ਼ਲੀਲ ਹੋ ਰਹੇ ਨੇ ਮੁਸਲਮਾਨ, ਹੋ ਰਹੇ ਨੇ ਕਿ ਨਹੀਂ? ਬਿਲਕੁਲ। ਉਹ ਲੋਕ ਹੈ ਜਿਹੜੇ ਪਹਿਲੇ ਅੱਲਾਹ ਦੇ ਵਲੀ ਬੰਦੇ ਹਨ, ਜਿਹੜੇ ਘਾਹ ਖਾ ਕੇ ਮਹੀਨੇ 6-6 ਮਹੀਨੇ ਉਹਨਾਂ ਘਾਹ ਖਾਧਾ ਅਤੇ ਫਿਰ ਆਪਣਾ ਪੇਟ ਪਾਲਿਆ, ਫਿਰ ਉਹਨਾਂ ਅੱਲਾਹ ਦੀ ਇਬਾਦਤ ਕਰਦੇ ਰਹਿੰਦੇ ਸੀ। ਇਸ ਤਰ੍ਹਾਂ ਮਾਮ ਸ਼ਾਫੀ ਰਹਿਮਤੁੱਲਾ ਦੇਖ ਲਓ, ਉਹ ਜੰਮਨ ਦਾ ਅਮੀਰ ਆ, ਉਹਨਾਂ ਆਦਮੀ ਆਖਿਆ ਬਹੁਤ ਆਦਮੀ ਜਿਹੜਾ ਨਾ ਗਰੀਬ ਵੀ ਭੁੱਖਾ, ਉਹਨਾਂ ਅੰਜਾਰੇ ਵਿੱਚ ਭੇਜਿਆ, ਅੰਜਾਰੇ ਵਿੱਚ ਉਹਨਾਂ 4 ਸਾਲ ਤਬਲੀਗ ਕੀਤੀ ਹੈ ਮਾਮ ਸ਼ਾਫੀ ਰਹਿਮਤੁੱਲਾ। ਜਿਸ ਵੇਲੇ ਆਪਣੀ ਵਾਲਦਾ ਨੂੰ ਮਿਲਣ ਵਾਸਤੇ ਵਾਪਸ ਆਏ, ਉਦੋਂ ਕਿ ਜਿਹੜਾ ਅਮੀਰ ਸੀ ਉਸਨੇ ਉਸੇ ਵੇਲੇ ਉਹਨੇ ਇਸ ਤਰ੍ਹਾਂ ਬਰਖਿਲਾਫ ਗੱਲਾਂ ਕੀਤੀਆਂ ਹਾਰੂਨ ਰਸ਼ੀਦ ਦੇ ਜ਼ਮਾਨੇ, ਹਾਰੂਨ ਰਸ਼ੀਦ ਨੇ ਫਿਰ ਉਸੇ ਵੇਲੇ ਪੁਲਿਸ ਭੇਜੀ, ਇਹਨੂੰ ਜੰਜੀਰਾਂ ਦੇ ਨਾਲ ਜਕੜ ਕੇ ਦਰਬਾਰ ਵਿੱਚ ਪੇਸ਼ ਕੀਤਾ ਜਾਏ। ਜਿਸ ਵੇਲੇ ਉਹਦੀ ਵਾਲਦਾ ਨੇ ਪੁੱਛਿਆ, ਵਾਲਦਾ ਹੋਣੀ ਕਿ ਪੁੱਤ ਫਿਰ ਤੁਹਾਡਾ ਘੋ ਕੇ ਜਾ, ਤੂੰ ਦੌੜ ਕੇ ਜਾ। ਜਿਸ ਵੇਲੇ ਉੱਥੇ ਗਿਆ ਹਾਰੂਨ ਰਸ਼ੀਦ ਨੇ ਸਵਾਲ ਜਵਾਬ ਕੀਤੇ, ਉਹਨਾਂ ਜਵਾਬ ਦਿੱਤੇ, ਉੱਥੇ ਮਾਮੇ ਮੁਹੰਮਦ ਸੀ ਅਬੂ ਮਾਮੇ ਅਬੂ ਹਨੀਫਾ ਦੇ ਜਿਹੜੇ ਖਲੀਫਾ ਸੀ ਉਹਨਾਂ ਕੋਲ ਪਹਿਲੇ ਰਹਿ ਗਏ, ਉਹਨਾਂ ਆਖਿਆ ਮੇਰਾ ਉਹ ਗਵਾਹ ਆ ਗਿਆ। ਜਿਸ ਵੇਲੇ ਉਹਨਾਂ ਆਖਿਆ ਗਵਾਹ ਦਾ ਨਾਮ ਦੇਖਿਆ ਉਹਨਾਂ, ਇਹ ਤਾਂ ਮਾਮ ਸ਼ਾਫੀ ਰਹਿਮਤੁੱਲਾ। ਉੱਥੇ ਜਿਸ ਵੇਲੇ ਵਾਪਸ ਲਿਆ ਉਹਨੂੰ ਘਰ ਲਿਆਵੇ ਨਾ, ਉਸ ਤੋਂ ਬਾਅਦ ਫਿਰ ਇੱਕ ਐਸਾ ਮਸਲਾ ਆਇਆ, ਮੌਲਾਨਾ ਹਰੂਮ ਜਿਹੜੇ ਸੀ ਅੰਗਰੇਜ਼ ਲੋਕ, ਉਹਨਾਂ 7 ਪਾਦਰੀ ਭੇਜੇ, ਇਤਨੇ ਇਲਮਦਾਰ ਵੀ ਭੇਜੇ ਜਿਹੜੇ ਮੁਸਲਮਾਨ ਨੂੰ ਜ਼ੇਰ ਨਾ ਕਰ ਸਕੇ। ਉਹਨਾਂ ਆਖਿਆ ਕੱਲ੍ਹ ਭਾਈ ਦਰਬਾਰ ਹੋਇਆ, ਦਰਬਾਰ ਦੇ ਵਿੱਚ ਦੇਖਿਆ ਦਰਬਾਰ ਹੋਇਆ, ਉੱਥੇ ਮਾਮ ਸ਼ਾਫੀ ਰਹਿਮਤੁੱਲਾ ਅਲੈਹ ਨੇ, ਉਹਨਾਂ ਆਖਿਆ ਪਰਸੋਂ ਫੈਸਲਾ ਹੋਏਗਾ, ਦਰਾਏ ਦਜਲਾ ਉੱਤੇ ਜਾ ਕੇ ਫੈਸਲਾ ਹੋਏਗਾ। ਜਿਸ ਵੇਲੇ ਦਰਾ ਦਜਲਾ ਉੱਤੇ ਉਹ ਵੀ 7 ਬੈਠੇ ਨੇ ਨਾਲ ਚਲੇ ਗਏ ਨੇ ਮਾਮ ਸ਼ਾਫੀ ਰਹਿਮਤੁੱਲਾ ਅਲੈਹ ਨੇ, ਉਹਨਾਂ ਆਖਿਆ ਫਲਾਣੀ ਕਿਤਾਬ ਨੰਬਰ ਫਲਾਣਾ ਪੇਜ ਨੰਬਰ, ਉਹ ਵਿੱਚੋਂ ਵਰਕਾ ਹੀ ਕਰ ਛੱਡਿਆ, ਬੇਤੁਕਾ ਵਰਕਾ ਹੀ ਕਰ ਛੱਡਿਆ ਜਿਹਦੇ ਵਿੱਚ ਲਿਖਿਆ ਹਜ਼ਰਤ ਮੂਸਾ ਅਲੈਹਿਸ ਸਲਾਮ ਨੇ ਲਿਖਿਆ ਮੇਰੇ ਤੋਂ ਬਾਅਦ ਜੰਨਤ ਨਫੀਆ ਹੁੰਦੇ, ਉਹਨਾਂ ਦੀ ਅਤਾਤ ਕਰਨੀ, ਉਹ ਵਰਗਾ ਕਿੱਥੇ ਕਰ ਛੱਡਿਆ ਕਿੱਥੇ ਦੇ ਦੱਸੋ? ਉਹਨਾਂ ਮੂੰਹ ਵਿੱਚ ਦਿੱਤਾ ਸ਼ਰਮ ਦੇ ਮਾਰੇ, ਫਿਰ ਉਹਨਾਂ ਆਪਣਾ ਪੱਲਾ ਪਾਇਆ ਪਾਣੀ ਦੇ ਉੱਤੇ, ਪਾਣੀ ਦੇ ਉੱਤੇ ਪਾ ਕੇ ਪੜਨਾ ਉਹਨਾਂ ਅੱਲਾਹ ਦੀ ਆਵਾਜ਼ ਕੀਤੇ ਨੇ ਨਫਲ ਪੜੇ, ਉੱਥੇ ਉਹ ਜਿਹੜੇ 7 ਪਾਦਰੀ ਹੈ ਉੱਥੇ ਮੁਸਲਮਾਨ ਹੋ ਗਏ, ਮੁਸਲਮਾਨ ਹੋ ਗਿਆ ਉਹ ਜਿਹੜੇ ਉਹਨਾਂ ਦਾ ਬਾਦਸ਼ਾਹ ਜੀ, ਉਹਨੇ ਆਖਿਆ ਸੀ 7 ਬੰਦੇ ਦੇ ਕੇ ਮੁਸਲਮਾਨਾਂ ਆਪਣੇ ਘਰੋਂ ਲਾ ਛੱਡਿਆ, ਇਹਨੇ ਨੇ ਉਹਨਾਂ ਇਲਮ ਹਾਸਲ ਕੀਤਾ ਮਾਮ ਸ਼ਾਫੀ, ਇਹਨੇ ਨਹੀਂ ਉਹਨਾਂ ਲੋਕਾਂ ਤਕਲੀਫਾਂ ਕੀਤੀਆਂ ਨੇ, ਹੁਣ ਕੀ ਹੈ ਹੁਣ ਕੁਛ ਵੀ ਨਹੀਂ ਹੈਗਾ, ਜੁਮਾ ਦੀ ਅਜ਼ਾਨ ਹੁੰਦੀ ਹੈ ਤਾਂ ਸਾਰੀ ਦੁਨੀਆ ਸਪੀਕਰ ਲਾਏ ਹੁੰਦੇ ਬੈਠੇ ਹੁੰਦੇ ਨੇ ਆਰਾਮ ਨਾਲ, ਕਿਸੇ ਨੂੰ ਪਤਾ ਹੀ ਨਹੀਂ ਹੈ ਜੁਮਾ ਪੜ੍ਹਨਾ ਜਾਂ ਨਹੀਂ ਪੜ੍ਹਨਾ। ਇਸ ਵਾਸਤੇ ਤੁਹਾਡੇ ਅੱਗੇ ਇਹ ਰਿਕੁਐਸਟ ਕਰਨੇ, ਮਨਸ਼ਿਆ ਦੀ ਜਿਹੜੀ ਜਿੰਨ ਆਮ ਹੋ ਰਹੀ ਇਹਦੇ ਉੱਤੇ ਕੰਟਰੋਲ ਕੀਤਾ ਜਾਵੇ ਜੀ। ਠੀਕ ਹੈ, ਬਹੁਤ ਸ਼ੁਕਰੀਆ।
Assalamualaikum.